ਸਿਰਫ ਇੱਕ ਸੀਟ ਤੇ ਲੜਾਂਗੇ ਚੋਣ। ਸਿਮਰਨਜੀਤ ਸਿੰਘ ਮਾਨ। ਲੋਕ ਸਭਾ ਚੋਣਾਂ 'ਚ ਸੰਗਰੂਰ ਹਲਕੇ ਤੋਂ ਚੋਣ ਲੜ ਰਹੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਨੇ ਚੋਣ ਪ੍ਰਚਾਰ ਦਾ ਆਗਾਜ਼ ਕਰਦੇ ਹੋਏ ਬਰਨਾਲਾ ਵਿਖੇ ਰੈਲੀ ਦਾ ਆਯੋਜਨ ਕੀਤਾ। ਰੈਲੀ ਨੂੰ ਸੰਬੋਧਨ ਕਰਦਿਆਂ ਉਹਨਾਂ ਕਿਹਾ ਕਿ ਉਹਨਾਂ ਦੀ ਪਾਰਟੀ ਸਿਰਫ ਇੱਕ ਸੀਟ 'ਤੇ ਚੋਣ ਲੜ ਰਹੀ ਹੈ, ਜਦਕਿ ਬਾਕੀ ਸੀਟਾਂ ਦੂਸਰੀਆਂ ਪਾਰਟੀਆਂ ਲਈ ਛੱਡ ਰਹੀ ਹੈ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਉਹਨਾਂ ਦੀ ਪਾਰਟੀ ਨਸ਼ਾ ਮੁਕਤ ਪ੍ਰਚਾਰ ਕਰੇਗੀ ਅਤੇ ਨਸ਼ੇ ਖਿਲਾਫ ਲੋਕਾਂ ਨੂੰ ਵੀ ਜਾਗਰੂਕ ਕਰੇਗੀ। ਬਰਨਾਲਾ ਤੋਂ ਅਜੀਤ ਵੈਬ ਟੀਵੀ ਲਈ ਧਰਮਪਾਲ ਸਿੰਘ ਦੀ ਰਿਪੋਰਟ। ਹਾਂ ਬਿਲਕੁਲ ਜੀ, ਅਸੀਂ ਲੋਕ ਸਭਾ ਇਲੈਕਸ਼ਨਾਂ ਲਈ ਉੱਤਰ ਪਏ ਹਾਂ ਅਤੇ ਸਾਡਾ ਫਰਜ਼ ਹੈ ਕਿ ਅਕਾਲੀ ਦਲ ਅੰਮ੍ਰਿਤਸਰ ਪਾਰਲੀਮੈਂਟ ਦੇ ਵਿੱਚ ਤੁਹਾਡੀ ਨੁਮਾਇੰਦਗੀ ਕਰੇ, ਜਿਵੇਂ ਪਹਿਲਾਂ ਅਸੀਂ ਨੁਮਾਇੰਦਗੀ ਕੀਤੀ ਹੈ। ਸਾਰੇ ਹਿੰਦੂਆਂ ਦੇ ਕੰਮ ਕੀਤੇ ਹੈ, ਮੁਸਲਮਾਨਾਂ ਦੇ ਕੰਮ ਕੀਤੇ ਹੈ, ਜ਼ਿਮੀਂਦਾਰਾਂ ਦੇ ਕੰਮ ਕੀਤੇ ਹੈ, ਸਾਰਿਆਂ ਦੇ। ਇੱਥੋਂ ਤੁਹਾਨੂੰ ਤਕੜਾ ਉਮੀਦਵਾਰ ਭੇਜਣਾ ਬਹੁਤ ਜ਼ਰੂਰੀ ਹੈ। ਜੇ ਆਪਾਂ ਨੇ ਟ੍ਰੇਡ ਇੱਥੋਂ ਦੀ ਖੋਲ੍ਹਣੀ ਹੈ, GST ਦੇ ਨਾਲ ਜਿਹੜਾ ਇਹ ਖਰਾਬਾ ਹੋਇਆ, ਨੋਟਬੰਦੀ ਦੇ ਨਾਲ ਖਰਾਬਾ ਹੋਇਆ, ਇਹ ਸਾਰਾ ਕੁਝ ਆਪਾਂ ਨੂੰ ਦਰੁਸਤ ਕਰਨਾ ਪਊਗਾ। ਹਾਂ, ਅਤੇ ਆਪਾਂ ਨੂੰ ਟ੍ਰੇਡ ਵਧਾਉਣੀ ਪਊਗੀ ਬਰਨਾਲੇ ਅਤੇ ਸੰਗਰੂਰ ਅਤੇ ਮਲੇਰਕੋਟਲੇ ਦੀ ਜਿੰਨੇ ਵੀ ਮੇਰੇ ਹਲਕੇ ਹੈਗੇ ਆ। ਜਿੰਨਾ ਚਿਰ ਸਾਡੀ ਟ੍ਰੇਡ ਨਹੀਂ ਵੱਧਦੀ, ਅਸੀਂ ਚਾਹੁੰਦੇ ਹਾਂ ਕਿ ਪਾਕਿਸਤਾਨ ਤੱਕ ਸਾਡਾ ਮਾਲ ਜਾਵੇ, ਉੱਧਰੋਂ ਆਵੇ ਅਤੇ ਉੱਧਰੋਂ ਅੱਗੇ ਰੂਸ ਤੱਕ ਵੀ ਚਲਿਆ ਜਾਵੇ, ਜਿਹਦੇ ਨਾਲ ਕਿ ਸਾਡੀ ਉੱਨਤੀ ਹੋਵੇ। ਅਸੀਂ ਸਾਰੇ ਬੰਦ ਕੀਤੇ ਹੋਏ ਹੈ। ਮੋਦੀ ਨੇ ਕਹਿਤਾ ਕਿ ਨੋਟਬੰਦੀ ਤਾਂ ਮੈਂ ਕੀਤੀ ਹੈ ਕਿ ਬਲੈਕ ਮਾਰਕੀਟਿੰਗ ਹੁੰਦੀ ਹੈ ਜਾਂ ਦਹਿਸ਼ਤਗਰਦੀ ਹੁੰਦੀ ਹੈ। ਤੁਹਾਨੂੰ ਪਤਾ ਦਹਿਸ਼ਤਗਰਦੀ ਤਾਂ ਖਤਮ ਨਹੀਂ ਹੁੰਦੀ। ਅਸੀਂ ਇੱਕੋ ਇੱਕ ਸੀਟ ਦੇ ਉੱਤੇ ਲੜ ਰਹੇ ਹਾਂ। ਅਸੀਂ ਸਾਰੀਆਂ ਸੀਟਾਂ ਇੱਥੇ ਪਾਰਲੀਮੈਂਟ ਦੀਆਂ ਛੱਡੀਆਂ ਕਿ ਆਓ ਇਕੱਠੇ ਹੋ ਕੇ ਲੜੋ। ਪਰ ਜੇ ਤੁਸੀਂ ਨਹੀਂ ਲੜਨਾ ਪਾਰਲੀਮੈਂਟ ਦੇ ਵਿੱਚ, ਜੇ ਕੈਂਡੀਡੇਟ ਨਹੀਂ ਪਾਉਣੇ ਮੇਰੇ 'ਤੇ, ਤਾਂ ਸਾਡੀ ਪਾਰਟੀ 'ਤੇ ਇਲਜ਼ਾਮ ਲਾਈ ਜਾਣੇ ਹੈ ਕਿ ਸਿਮਰਨਜੀਤ ਸਿੰਘ ਮਾਨ ਸਾਨੂੰ ਇਕੱਠ ਨਹੀਂ ਕਰਨ ਦਿੰਦਾ, ਤਾਂ ਫਿਰ ਦੇਖੋ ਜਿਵੇਂ ਅੱਜ ਹੈ ਇਕੱਠ ਨੇ, ਇਕੱਠ ਤਾਂ ਸਿਰਫ ਅਕਾਲੀ ਦਲ ਅੰਮ੍ਰਿਤਸਰ ਕਰਦਾ, ਜਿਹੜੇ ਨਸ਼ੇ ਤੋਂ ਬਗੈਰ ਹੁੰਦੇ ਹੈ, ਜਿਹੜੇ ਇਹ ਪੈਸੇ ਤੋਂ ਬਗੈਰ ਹੁੰਦੇ ਹੈ। ਇਹ ਤਾਂ ਪਾਰਟੀ ਇੱਕੋ ਇੱਕ ਹੈ ਜਿਹੜੀ ਤੁਹਾਨੂੰ ਇਹ ਸਿੱਧੇ ਰਸਤੇ 'ਤੇ ਲਿਆਉਣਾ ਚਾਹੁੰਦੀ ਹੈ। ਜਿਹੜੀ ਪਾਰਟੀ ਨੇ ਡਰੱਗਸ ਅਤੇ ਨਸ਼ੇ ਵੰਡੇ, ਕੱਲ੍ਹ ਹੀ ਮੈਂ ਦੱਸਿਆ ਕਿ ਮਜੀਠਾ ਉੱਥੇ ਸ਼ਰਾਬ ਪਿਆ ਰਿਹਾ ਸੀਗਾ ਆਪਣੀ ਰੈਲੀ ਦੇ ਵਿੱਚ, ਅਤੇ ਫਿਰ ਸ਼ਰਾਬ ਕਿਵੇਂ ਮੁੱਕੂਗੀ, ਨਸ਼ੇ ਕਿਵੇਂ ਮੁੱਕਣਗੇ ਜੇ ਉਹੀ ਪਾਰਟੀਆਂ ਨੂੰ ਤੁਸੀਂ ਫਿਰ ਅੱਗੇ ਲੈ ਕੇ ਆਉਂਗੇ। ਅਸੀਂ ਸਾਰੇ ਮੁੱਦੇ ਜਿਹੜੇ ਇਹ ਡਿਵੈਲਪਮੈਂਟ ਦੇ ਛੱਡੇ ਹੋਏ ਹੈ, ਜਿਹੜਾ ਮੋਦੀ ਨੇ ਕਿਹਾ ਸੀਗਾ 2 ਕਰੋੜ ਬੰਦਿਆਂ ਨੂੰ ਮੈਂ ਨੌਕਰੀ ਦਊਂਗਾ, ਕੈਪਟਨ ਨੇ ਕਿਹਾ ਸੀਗਾ ਘਰ ਘਰ ਰੋਜ਼ਗਾਰ ਹੋਊਗਾ, ਇਹ ਜਿੰਨੇ ਵੀ ਇਹ ਇਹਨਾਂ ਨੇ ਵਾਅਦੇ ਕੀਤੇ ਆ ਉਹ ਪੂਰੇ ਕਰਾਵਾਂਗੇ ਪਾਰਲੀਮੈਂਟ ਦੇ ਵਿੱਚ ਜਾ ਕੇ ਬੋਲ ਕੇ, ਜਿਵੇਂ ਮੈਂ ਪਹਿਲਾਂ ਸਾਰੇ ਕੰਮ ਕਰਾਏ ਹੈ। ਇਸੇ ਤਰ੍ਹਾਂ ਹੀ ਜੇ ਤੁਸੀਂ ਮੈਨੂੰ ਭੇਜੋਗੇ ਤਾਂ ਮੈਂ ਬਿਲਕੁਲ ਤੁਹਾਡੀ ਨੁਮਾਇੰਦਗੀ ਤਕੜੇ ਹੋ ਕੇ ਕਰੂੰਗਾ। ਕਾਂਗਰਸ ਨੂੰ ਵੀ ਕਰਨੀ ਚਾਹੀਦੀ ਹੈ, ਬਾਦਲਾਂ ਨੂੰ ਵੀ, ਅਤੇ ਸਾਰੀਆਂ ਪਾਰਟੀਆਂ ਨੂੰ, ਕਿਉਂ ਕਰਕੇ ਪਾਰਲੀਮੈਂਟ ਦੇ ਵਿੱਚ ਜਾਣਾ ਬੰਦਾ ਜਿਹੜਾ ਬੋਲ ਸਕੇ, ਜਿਹਦਾ ਰਿਕਾਰਡ ਹੋਵੇ ਉੱਥੇ ਬੋਲਣ ਦਾ, ਉਹਨੂੰ ਭੇਜਣਾ ਬਹੁਤ ਜ਼ਰੂਰੀ ਹੈ। ਅਤੇ ਅਸੀਂ ਸਮਝਦੇ ਹਾਂ ਕਿ ਜਿਹੜੀਆਂ ਜਿਹੜੀਆਂ ਸੀਟਾਂ ਦੇ ਉੱਤੇ ਇਹੋ ਜਿਹੇ ਕਾਬਲ MP ਜੇ ਆਪਾਂ ਭੇਜਾਂਗੇ, ਪੰਜਾਬ ਦਾ ਨਾਂ ਰੋਸ਼ਨ ਹੋਊਗਾ ਅਤੇ ਪਾਰਲੀਮੈਂਟ ਦੇ ਵਿੱਚ ਗੂੰਜ ਪਊਗੀ। ਜਿਹੜਾ ਅਸੀਂ ਦਬਲੇ ਕੁਚਲੇ ਪਏ ਹੈ, ਇਹਨਾਂ ਨੂੰ ਅਸੀਂ ਉੱਤੇ ਉਠਾਵਾਂਗੇ।